ਉਹ ਰੁੱਖ ਸੀ ਸਾਂਝੇ ਉਹਦੇ ਨਾਲ ਮੇਰੇ ਸਾਰੇ ਦੁੱਖ ਸੀ ਬੋੜ ਦਾ ਇੱਕ ਉਹ ਰੁੱਖ ਸੀ ਚੈਨ ਬਥੇਰੇ ਮੰਗਦੇ ਰਹੇ ਉਹਦੇ ਪਰ ਅੰਦਰ ਸਮੇਟੇ ਉਹਨੇ ਕਿੰਨੇ ਹੀ ਦੁੱਖ ਸੀ ਮੇਰੇ ਦਾਦੇ ਦੀ ਆਖਰੀ ਨਿਸ਼ਾਨੀ ਮੇਰੀ ਦਾਦੀ ਦੀ ਆਪਣਾ ਘਰ ਛੱਡਣ ਦੀ ਕੁਰਬਾਨੀ ਮੇਰੇ ਦਾਦੇ ਦੀ ਆਖਰੀ ਨਿਸ਼ਾਨੀ ਮੇਰੀ ਦਾਦੀ ਦਾ ਆਪਣਾ ਘਰ ਛੱਡਣ ਦੀ ਕੁਰਬਾਨੀ ਲੱਕੜ ਹਾਰੇ ਦੇ ਉਸਨੂੰ ਕੱਟਣ ਦੀ ਸਾਜ਼ਿਸ਼ ਤੇ ਮੇਰੇ ਪਿਓ ਨੂੰ ਉਸਨੂੰ ਬਖਸ਼ਣ ਦੀ ਗੁਜ਼ਾਰਿਸ਼ ਪੱਲੇ ਆਪਣੇ ਉਹਦੇ ਕੁਛ ਨਾ ਕੱਖ ਸੀ ਪਰ ਬਾਕੀਆਂ ਨੂੰ ਦੇਣ ਲਈ ਅੱਗੇ ਹਮੇਸ਼ਾ ਉਹਦੇ ਹੱਥ ਸੀ ਜਦ ਮੁਸਾਫਰਾਂ ਕੋਲ ਸਿਰ ਟੱਕਣ ਲਈ ਨਾ ਛੱਤ ਸੀ ਤਾਂ ਤਪਦੀ ਗਰਮੀ ਚ ਛਾਂ ਦੇਣ ਲਈ ਉਹ ਸਭ ਤੋਂ ਵੱਧ ਸੀ ਇਹਦੀਆਂ ਟਾਣੀਆਂ ਹੀ ਗਲਹਿਰੀਆਂ ਦੀ ਛੱਤ ਸੀ ਪਰ ਸੋਚਦਾ ਹਾਂ ਇਹਦੀ ਹੋਂਦ ਵੀ ਤਾਂ ਮੇਰੀ ਦਾਦੀ ਦੀ ਹੀ ਮੱਤ ਸੀ ਇੱਕ ਸਮਾਂ ਸੀ ਜਦੋਂ ਇਸ ਵਰਗੇ ਦਰਖਤ ਹੋਰ ਵੀ ਸੱਤ ਸੀ ਉਹ ਸਮਾਂ ਜਦੋਂ ਲੋਕਾਂ ਨੂੰ ਅਫੀਮ ਤੋਂ ਵੱਧ ਕੁਦਰਤ ਦੇ ਨਸ਼ੇ ਦੀ ਲੱਤ ਸੀ ਅੱਜ ਤਾਂ ਇਨਸਾਨ ਦੀਆਂ ਖਾਹਿਸ਼ਾਂ ਨਹੀਂ ਮੁੱਕਦੀਆਂ ਜ਼ਰੂਰਤਾਂ ਭਾਵੇਂ ਚਾਰ ਨੇ ਅੱਜ ਤਾਂ ਇਨਸਾਨ ਦੀਆਂ ਖਾਹਿਸ਼ਾਂ ਨਹੀਂ ਮੁੱਕਦੀਆਂ ਜ਼ਰੂਰਤਾਂ ਭਾਵੇਂ ਚਾਰ ਨੇ ਮਤਲਬ ਹੀ ਇਨਸਾਨ ਦਾ ਪ੍ਰਕਿਰਤੀ ਤੇ ਵਾਰ ਸਰੇਆਮ ਹੈ ਅੱਜ ਤੂੰ ਆਪਣੇ ਫਾਇਦੇ ਨੁਕਸਾਨ ਤੋਂ ਹੀ ਅਣਜਾਣ ਹੈ ਕਿੰਨੇ ਹੀ ਰੁੱਖਾਂ ਦੀ ਮੌਤ ਦਾ ਜ਼ਿੰਮੇਵਾਰ ਸਿਰਫ ਤੇਰਾ ਇੱਕ ਮਕਾਨ ਹੈ ਤੇਰਾ ਜੀਵਨ ਸਵੇਰ ਤੋਂ ਸ਼ਾਮ ਸਿਰਫ ਤੇ ਸਿਰਫ ਆਰਾਮ ਹੈ ਫਿਰ ਰੁੱਖਾਂ ਦੀ ਜ਼ਿੰਦਗੀ ਦਾ ਕਿਉਂ ਇੰਨਾ ਸਸਤਾ ਦਾਮ ਹੈ ਯਾਦਾਂ ਨੇ ਜੁੜੀਆਂ ਮੇਰੀਆਂ ਇਸ ਬੋੜ ਦੇ ਰੁੱਖ ਨਾਲ ਯਾਦਾਂ ਨੇ ਜੁੜੀਆਂ ਮੇਰੇ ਇਸ ਬੋੜ ਦੇ ਰੁੱਖ ਨਾਲ ਬਚਪਨ ਹੈ ਲਿਪਟਿਆ ਮੇਰੇ ਇਸ ਬੋੜ ਦੇ ਸੁੱਖ ਨਾਲ ਅੱਜ ਤਾਂ ਯਾਰਾ ਅੱਜ ਤਾਂ ਕੱਟਣ ਤੋਂ ਪਹਿਲਾਂ ਤੇਰੇ ਨਾਲ ਜਫੀ ਪਾ ਲਾਂਗਾ ਯਾਰਾ ਉਮੀਦ ਹੈ ਕੱਲ੍ਹ ਨੂੰ ਮੇਰਾ ਪੁੱਤ ਵੀ ਤੇਰੇ ਮੱਥੇ ਲੱਗੇਗਾ ਉਮੀਦ ਹੈ ਕੱਲ੍ਹ ਨੂੰ ਮੇਰਾ ਪੁੱਤ ਵੀ